सत श्री अकाल, मैं तुहाडा अपना जगवीर सिंह खप्पियाली। पिछले लंबे समय तो अमृतपाल सिंह ते उसके साथी असाम की डिब्रूगढ़ जेल दे विच नज़रबंद ते उन्हां दे विच सी एक मंत्री बाजे के जिहड़ा बहुत मशहूर सीगा। बहुत सारे लोगों ने भी गल किया जे कि जेकर मंत्री तो खतरा है तो फिर पंजाब जां देश बचाउणा तां बहुत औखा हो जाएगा। तो वह भी उन्हां दे नाल सज़ा कट रहा है। उनका कसूर की सी जां की गलबात है तो हजे बहुत लंबा समा लगेगा। मैं लगता है गल्लां बाहर आउण च क्योंकि हजे तक तो आईया नहीं है। तो उन्होंने वकील नाल इमान सिंह खारा जी नाल गलबात भी होंदी रहिंदी सी। तो अज साडा सुआब बनिया इत्थों लंघ रहे सीगे ते पिंड बाजे के जानदा ते उन्हां दे फादर साहब साडे नाल मौजूद ने, गलबात करांगे। सब तो पहला वाहिगुरू जी का खालसा, वाहिगुरू जी की फतेह। ठीक हो बापू? चढ़दी कला बाबे दी मेहर। मेला हो दो तीन वारी? हाँ जी, मेला है तीन वारी मेला है अपने मंत्री साहब नूं। अच्छा, तो ठीक ठाक है वैसे, वधिया है। तो पर एक ही जेल तो जेल ही सियाणिया दी हुंदी। अच्छा, तो असीं जे गल भगवंत मान नूं आणे आ भी जे उन्हों का गनाह है तो गनाह उन्हों का इधर उन्होंने जेल थोड़ी इधर जेल कि रख के भी उन्होंने पूछताछ कर लेंगे भी की उन्हें किया की नहीं किया। अच्छा, भी एड्डी दूर जरा जाना उसे मतलब भी इतो 2800 किलोमीटर है। इतों पहला सू गी करके दिल्ली दिल्लियों फिर जहाज से जाना पैंता। खर्चा हम 35,000 रुपया साडा खर्चा आ जाता जो अं एकरी जाने। तो तुहानू पता भी अं आम जिमीदार कोई एडे वे नहीं जिमीदार भी ज्यादा व्डे नहीं जिमीदार आम बहुत मुश्किल आउंदी भी 35,000 रुपया अं महीने बाद भी जाइए तो लालो साहब किन्ने पैसे तो नहीं इन्ने साडे तो निकल सकते। तो अं तो इे वार बार बेनती करने जो उन्होंने गनाह है तो गनाह जो दुनिया के उन्होंने गनाह सामने रखना चाहिए भी लुकाना नहीं चाहिए। जो उन्हें कोई काम किया जो उन्हें बंब कोई फिट किए ने चाहे कोई उन्होंने तोहफा चाहे उन्हें कोई असला फड़ीचा लोगों के मतलब यार इन्हों करना चाहिए भी लोगों को पता लग जाए भी आह 10 बंदियों को आह चीज़ फड़ीची है भी यार करनी चाहिए। जे बिना यार तो उन्हें बिना वजह तो मैं 7वां महीना लग चलिया अभी 18 7 महीने हो जाने 6 महीने हो जाने ने तो 7वां लग चलिया। तो बिना वजह तो ला लो साहब वो जेल पे कटते हैं। तो कोई गनाह हो तो जेल कटते बंद दुख नहीं हों। जो बिना गनाह तो जेल कटनी है बहुत दुख घर वास्ते दुख है। तो जोड़ा जेल के अंदर रहना उन्हें वास्ते उदू ज्यादा मुसीबत खड़ी हो जाती। उन्हें वेले ने सोची जाना है मेरे घर का ही बनेगा मेरे बाहर का ही बनेगा। चल मैं उन्होंने मतलब मंत्री का डैडी है माता भी होंगी हैगी चल उनका मुंडा भी है। हूँ गुरमीत बुकन वाली दो गुड्डिया ही ने बेचारे दियाँ छोटिया छोटिया कुलवंत राव गया उन्दिया भी गुड्डिया ने एक गुड्डी होंगी भी। तो मतलब उन्होंने किड्डा औखा है बेचारिया बीबिया मुसीबत पिछों भी घर का कोई ना कोई चीज़ लियानी देनी कोई चीज़ बीमार हो जाता बंदा। हूँ गुरमीत की दूजे अपने कुलवंत जी घर की बीमार हो गई थी उन्हें बेचारे पिते का ऑपरेशन कराया। तो उन्हें खड़े कि मुसीबत बेचारी ने झली है भी कि रिश्तेदार आख्या। तो असी तो यह बेनती कर रहे हैं सरकार अगर जो उन्हें गनाह है गनाह यार कर लोगों के सामने कर तो नहीं तो उन्हें पंजाब च लिया गए तो उन्हें बनती सज़ा दे जो बनती तो दे जो नहीं सज़ा बनती तो ना देन उन्होंने मतलब पंजाब की जेल च होने चाहिए। हाँ, पंजाब की जेल च होने चाहिए ही। मिले वो की हालात की अंदर दी हालात तो वो आते ठीक है वधिया चल हालात हूँ ठीक ने। पहला उन्होंने रोटी पानी नहीं आते ठीक भी बिच बीड़ा बुड़ा आ गया एक वीडियो भी चली है। हाँ, रौला पिया कहते रौला पिया उन्हें भुख हड़ताल भी रखी सी। तो उदू बाद आते सानू थोड़ा जि रोटी का चलो उन्हें आख्या भी तुम बंदा उठ को बह जा करो रोटी बह के करा लो बह के करा लिया करो। तो पर उधर जेडे मैं हूँ तीन बारी जा चुका पहली पहली बार मैं तो आ वेख्या उधर जिन्ने लोग ने अपने सिख तो उधर थोड़े ने बिलकुल टावा टावा को देखता है भालिया लभदा जिम्मे ना भालिए तो पक्का खरबूजा बचो लभदा टावा टावा सिख लभदा है। तो जेडे उधरले बंदे वेखे ना बीड़ा मूँह च तुनिया होंगे उधर पान लगी होंगी दसो जे दस सिंह उन्हें दह सिंह अमृत छगया चल कि नहीं बचों एक अद्धे छगया होना। तो दसो उन्होंने एकदम महाराज का घोड़ा नहीं तंबाकू ही तो टप्पया तो अज उन्होंने हथा का बनया खाना खा रहे ने। तो कि जुलमे भी ये भी जुलम ही है भी एडा मतलब अमृत छगया है तो उन्होंने आप एक बीड़े वाले हथा का खाना बनया खाण डे ये अपन एक मजबूरी है। तो मजबूरी अपने सरकार की और किसी बंद का मजबूरी की नहीं गी। तो जे हम जहे बंदियां ने किनिया जहे बंदियां ने किसे नहीं आंदा नारा मारिया भी ये जेडे 10 बंदे ने नजायज ने कोई इन्हों का धरना लाइए जो कोई डीसी आखिए जो किसी वे अफसर आखिए जथेबंदी की गल करते किसान जथेबंदियां या सिख जथेबंदियां हूँ सिख भी जथेबंदियां किसान जेडे भी सिख ही ने
वह भी सिख ने किसान भी तो जो सिख ने जहेबंदियां वो तो है जेडे अपने किसान ने अं उन्होंने भी आने बत्ती जहेबंदियां ही बत्ती जहेबंदियां किसे नहीं आन के आंदा नारा मारिया सन तक आन के घर पूछा भी नहीं गा भी तुम मरे जे कि ज्यौदे जे हूँ यह जरा मंत्री है तीन चार महीने ज्यों हिसाब न साल धरना लगा रहा है कि दिल्ली रहा है लोगों सारे पता एक नहीं पता सारी दुनिया को पता भी उतनी इंटरव्यू वीडियो आदि रिंदियां ही भी मंत्री उत्थे रहा है तो सानू जहेबंदियां वेख ला कि नहीं आन के पूछा जहेबंदियां भी अजकल पासा झुकदा वेख लें जिद झुकदा पासा जहे उधर ही लोग अजक गल करते दूजे का कोई भी नहीं गल करता तो जे हूँ बाबे ने बाबिया ने मार लो ध्यान जिन्हें भी हूँ अपने मतलब बाबे बने ने कोई किसी संस्था का कोई किसी का उन्होंने भी आके साडे तो नहीं पूछा भी तुम ज्यौदे जे मरे जे चल उन्होंने सू देना लेना कुछ नहीं मंगते भी नहीं उन्होंने तो कुछ तो साडा भुआल तो उन्होंने पूछने का हक बनता ही ना भी कोई जहेबंदी बंदा कोई बंदा नहीं आया जहेबंदी का भी ना कोई अपना मतलब ये किसान वाले आए ने भी किसान ने आके नहीं पूछा भी तुम ज्यौदे जे मरे जे होर की होर हूँ एम एल बनवे एम एल बने ने वो वोटा तो आप सारे ने पाइया ने कल एम एल आप वोटा ना तो बने नहीं गए हूँ बनवे एम एल के सारे तो नहीं गए दूजा बेसिख सारे मैं तो नहाए गए सिख ने सारे कोई भावें बेसिख हो मतलब कोना हो नहीं तो सारे सिख ही ने जिन्हें जहे बंद मतलब एम एल ने इन्हें किसी नहीं अज बनवे एम एल अच्छे किसी अज तक नहीं आख्या भी इन्हों ना माड़ा है इन्होंने आप रल के इन्हों गरमता करिए इन्हों की कोई सार आप किसी की लीए सानू उन्होंने भी किसी पूछे आन के हम सिख ने इन्होंने पगों से सिर पसाई बैठे ने भी जिन्हें है ने पता तो इन्हों का हक बनता ही ना साडा लैना भी तुम ज्यौदे जे कि मरे जे तुम सिख ही जे की मंत्री गल हुई फिर की कहें मंत्री जी आ गल ही कहता भी मतलब भी अपना मैं है तो ठीक ठाक है पर जेल तो जेल ही होंगी है पर इन्होंने सू नुमान देख देने ना साढ़े तो साल लवा के छड़ना उत्थे साल भी आ साल लवा के छड़ना उत्ते ना हूँ 23 तरीक पहला ग्यारह तरीक तो फिर पैगी पिछे 15 पैगी 15 तो हूँ 3 तरीक पैगी है हूँ कल सू पता लगा परसों भी कल पता लगा भी उतों फोन आया भी उन्होंने 3-3 महीने फिर गांह कर दते हैं भी 3 महीने हो रखे 3 महीने तो बाद फिर 9 महीने हो गए 9 तो 3 फिर गांव वेखो हम की आने की नहीं आते लगता भी साल लवा जाना हाँ सानू शाक साल ही रख सकते हैं हाँ साल आते रख सकते इन्ना तो आप नहीं पढ़े ध्यान देने बाद तो साल रख सकते हैं अपना चल मान खारा जो बहुत बेचारा बंद चंगा है मान सिंह खारा तो हिम्मती बंदा है अपना जो फोन एक बार नहीं अही किया कर दिता उन्हें नहीं चुकया उन्हें आपो आके करना भी दसो बापू जी थोन की समस्या है मेरे तो पुछो गल लड़ रहे साडा केस मान सिंह खारा ही लड़ रहा तो उधर हुंदल साहब वकील लड़ रहे ने उधर चल अं कमेटी आया अकाल तख्त चल धन्यवाद करने सियाल साहब जो अपना वकील साहब है उन्हें मदद साड़ी की धामी साहब चलो साड़ी पहली बार उन्हें मुलाकात कराई तो चल उन्होंने ढुडी अं भी जे वकील ने चलो इन्हों की अं सहायता ढुडी करा राष्ट्रपति पिछे चली जो जा गया लाए अज पहला इथो लाने अपने बठिंडे आया है जो इन्होंने दिल्ली टप्पी बठिंडे तो उन्होंने गुरमीत जी का पढ़े लिखे बंदे थे मंत्री ने आख्या भी ये दिल्ली नहीं अपन चले आप होर किधर चले ने पता नहीं पता नहीं भी पता हाँ नहीं पता इन्होंने जो दिल्ली टप्पी उदो इन्होंने पता लगा भी दिल्ली टप चले हाँ भी इन्होंने पता अभी दिल्ली इन्ने चेहरे दिल्ली आ जानी है तो दिल्ली टप चलिया तो इन्होंने होर किसी मुल्क अपन चले कि कितने चले ने बेच हथन लभ के कई आखन लग पे करे आप उत्थे जाके हमदर जी नहर देने ना कि पता सरकार का कहना करद कराद सू जा राह खरके शहर गुवाहाटी गुवाहाटिया का ला लिया गुवाहाटी के गांह फिर गड्डिया से सू लगे ने अच्छा ला लिया ला लिया जो अं गए उदो तो मिनटरी उ इन्नी लगी ही पहली बार तो मैं उत्थे सारी मिनटरी खरी किन्नी भी लै गए थी दो पासे मिनटरी खड़ी तो वो सू पुछते भी तुम मतलब मुलाकात करना आए जे तो मैं उन्होंने पूछा भी की माहौल इतों का भी तुम कितने रेंदे हो बैक साइड से साडा कंप है असी ड्यूटी मतलब अफसर से वाला मैं उन्होंने पूछा तो वो गलबात कोई भी नहीं है तो इतने आन क्या भी जोड़ा व्डा जिन्हें देश में तबाह करना एक वो तो फड़ लिया अमृतपाल रहा है उन्होंने फड़ लियावे इन्होंने दोनों देश तबाह कर देना है जे बंदा जो पट्ठे व्ढन आए तो देश तबाह हो जाना तो फिर देश का बनेगा की दसो मैनू इन्नी फौज उ बहुत ज्यादा लाई थी किमें जो मंत्री ने दसिया होना जो फड़ के लगे घर तो भी घरे
ਨਹੀਂ ਮੈਂ ਘਰ ਸਾਂ ਨਾ ਮੈਂ ਕਿਤੇ ਗਿਆ ਆ ਹਾਂ ਤੇ ਖੇਤੋਂ ਫੜਿਆ ਜਦੋਂ ਇਹਨੂੰ ਖੇਤੋਂ ਫੜਿਆ ਤੇ ਇੱਕ ਗੱਡੀ ਆਪਣੇ ਘਰ ਆ ਗਈ ਇੱਥੇ ਘਰੇ ਵੀ ਕਰ ਲਿਆ ਉਹਨਾਂ ਨੇ ਦੇਖਿਆ ਘਰ ਆ ਗਈ ਤੇ ਦੋ ਤਿੰਨ ਗੱਡੀਆਂ ਉੱਥੇ ਬਾਹਰ ਉਹਨਾਂ ਲਾਏ ਹੋਏ ਸੀ ਦੂਜਾ ਕੀ ਆ ਮੋਬਾਈਲ ਆ ਲਈ ਦੇ ਨੇ ਤੇ ਉਹਨੂੰ ਜਾ ਗਿਆ ਨਾ ਮੈਂ ਦੋ ਕਿਲਿਆਂ ਤੋਂ ਪਤਾ ਲੱਗ ਗਿਆ ਸੀ ਪੁਲਿਸ ਆ ਗਈ ਉਹਨਾਂ ਕਿਹਾ ਪੁਲਿਸ ਆ ਗਈ ਦੋ ਕਿਲੇ ਉਦੋਂ ਮੀਂਹ ਪਿਆ ਆ ਸੀ ਤੇ ਰਾਹ ਹੀ ਕੱਚਾ ਗਈ ਕੱਚਾ ਰਾਹ ਸੀ ਤੇ ਜਦੋਂ ਉਹਨੇ ਵੇਖ ਲਿਆ ਤੇ ਨਾ ਮੈਂ ਤੂੰ ਭੱਜਾ ਨਹੀਂ ਜਦੋਂ ਪਹਿਲੀ ਵਾਰ ਮੁਲਾਕਾਤ ਕੀਤੀ ਮੈਂ ਤੂੰ ਭੱਜਾ ਨਹੀਂ ਤੇ 6 ਕਿਲੇ ਸਰੋਂ ਕੋਲ ਸੀ ਤੇ ਸਰੋਂ 'ਚ ਵੜ ਜਾਣਾ ਸੀ ਤੇ ਤੈਨੂੰ ਫੜਨਾ ਹੀ ਨਹੀਂ ਸੀ ਕਹਿੰਦਾ ਮੈਂ ਹਾਂ ਮੈਂ ਭੱਜਣਾ ਨਹੀਂ ਲੋਕਾਂ ਨੇ ਕੱਲ੍ਹ ਨੂੰ ਉਹ ਮੰਤਰੀ ਭੱਜਾ ਤੁਰਿਆ ਜਾਂਦਾ ਭੱਜਾ ਤੁਰਿਆ ਜਾਂਦਾ ਉਹਨੂੰ ਮੈਂ ਤਾਂ ਨਹੀਂ ਭੱਜਾ ਮੈਂ ਹਾਂ ਮੈਨੂੰ ਕੀ ਕਰਨਾ ਮੈਨੂੰ ਵੱਧ ਤੋਂ ਵੱਧ ਧਰਮਪੁਰ ਨਾ ਦੇ ਮੋਗੇ ਜਾ ਕੇ ਛੱਡ ਦੇਣਗੇ ਮੇਰੇ ਕੋਲ ਕੀ ਹੈਗਾ ਅੱਛਾ ਵੀ ਇੰਨਾ ਪਤਾ ਹੀ ਨਹੀਂ ਸੀ ਜਾ ਇੰਨਾ ਨਹੀਂ ਪਤਾ ਵੀ ਮੈਨੂੰ ਉਧਰ ਹੀ ਇਹਨਾਂ ਲੈ ਜਾਣਾ ਹੈ ਬਈ ਐਡੀ ਦੂਰ ਹੀ ਲੈ ਜਾਣਾ ਜਦੋਂ ਫਿਰ ਤੂੰ ਫੜ ਕੇ ਲਗਾਇਆ ਫਿਰ ਕਿੱਥੇ ਲਿਆਂਦੇ ਦੱਸਿਆ ਕੁਛ ਉਹਨੇ ਇੱਥੇ ਦੱਸਿਆ ਪਹਿਲਾਂ ਧਰਮਪੁਰ ਲਗਾਏ ਨੇ ਇੱਥੇ ਅੱਧਾ ਘੰਟਾ ਰੱਖਿਆ ਅੱਧੇ ਘੰਟੇ ਤੋਂ ਬਾਅਦ ਆਪਣੇ ਫੋਕਲ ਪੈਣ ਦੇ ਮੋਗੇ ਉੱਥੇ ਲੈ ਕੇ ਨੇ ਉੱਥੇ ਚੋਣ ਇਕੱਠਿਆਂ ਕਰ ਲਿਆ ਗੁਰਮੀਤ ਨੂੰ ਕੁਲਵੰਤ ਨੂੰ ਤੇ ਇਹਨੂੰ ਤੇ ਆਪਣੇ ਦਾ ਬਾਅਦ ਚ ਫੜ ਗਿਆ ਆ ਦੂਜੇ ਨੂੰ ਤੇ ਬਸੰਤ ਨੂੰ ਖਰੇ ਬਸੰਤ ਨੂੰ ਇਹ ਚੋਣ ਇਕੱਠਿਆਂ ਕੀਤਾ ਇੱਕ ਮਹੀਨਾ ਕਲਸੀ ਨੂੰ ਇੱਥੇ ਲੈ ਆਏ ਨੇ ਅੱਛਾ ਕਿਉਂ ਬੰਦਿਆਂ ਨੂੰ ਇਕੱਠਿਆਂ ਕਰ ਲਿਆ ਨੇ ਇੱਥੇ ਕਰਕੇ ਇਕੱਠੇ ਦਿਆਂਦੇ ਨੇ ਇੱਕ ਗੱਡੀ ਸਾਡੀ ਸੀ ਤੇ 8-9 ਗੱਡੀਆਂ ਉਹਨਾਂ ਦੀਆਂ ਪੁਲਿਸ ਵਾਲਿਆਂ ਦੀਆਂ 4-5 ਅੱਗੇ 4-5 ਮਗਰ ਜਿਵੇਂ ਵੱਡੇ ਬਈ ਵੱਡੇ ਅੱਤਵਾਦੀ ਫੜੇ ਹੁੰਦੇ ਨੇ ਆਹ ਉੱਥੇ ਜਾ ਕੇ ਸਾਨੂੰ ਬਠਿੰਡੇ ਫਿਰ ਰਾਤ ਜਦੋਂ ਲੈ ਗਏ ਰੋਟੀ ਪਾਣੀ ਉਹਨਾਂ ਨੂੰ ਖਵਾਇਆ ਖਵਾ ਕੇ ਤੇ ਸਾਨੂੰ ਅੱਡੋ ਅੱਡੀ ਚੌਂਕੀਆਂ 'ਚ ਰੱਖਿਆ ਉੱਥੇ ਬਈ ਬਠਿੰਡੇ ਜਾ ਕੇ ਚੌਂਕੀਆਂ ਅੱਡੋ ਅੱਡੇ ਰੱਖੇ ਚਾਰੇ ਬੰਦੇ ਸਾਨੂੰ ਅੱਡੋ ਅੱਡੇ ਰੱਖਿਆ ਨੇ ਬਾਹਰ ਬੈਠੇ ਆਪਣੇ ਫਾਰਮ ਤੇ ਤੇ ਮੈਨੂੰ ਆਹਦੇ ਮੈਂ ਲੈ ਗਿਆ ਸਾਨੂੰ ਤਾਂ ਸਾਂਭ ਲੈ ਗਏ ਨੇ ਅਤੇ ਸਾਨੂੰ ਵੀ ਟੈਲੀਵਿਜ਼ਨ 'ਚ ਪਤਾ ਲੱਗ ਗਿਆ ਲੋਕਾਂ ਨੇ ਸਾਨੂੰ ਫੋਨ ਕਰਤੇ ਉਹਨਾਂ ਤਾਂ ਸਾਂਭ ਲੈ ਗਏ ਨੇ ਉਹਨਾਂ ਤਾਂ ਲਾ ਤੇ NC ਅਤੇ ਸਾਂਭ ਲੈ ਗਏ ਤਾਂ ਸਾਂਭ ਮੈਨੂੰ ਆਹਦਾ ਪੈਰਵਾਈ ਮੈਂ ਪੈਰਵਾਈ ਤਾਂ ਕਰਾਂਗੇ ਅਤੇ ਹੁਣ ਚਲੋ ਜਿਵੇਂ ਹੋਈ ਕੁੱਟਿਆ ਤਾਂ ਨਹੀਂ ਨਹੀਂ ਕੁੱਟਿਆ ਨਹੀਂ ਉਹਦੇ ਹੱਥ ਨਹੀਂ ਸਾਨੂੰ ਲਾਇਆ ਕਿਸੇ ਨੂੰ ਵੀ ਕਿਸੇ ਨੂੰ ਹੱਥ ਨਹੀਂ ਲਾਇਆ ਕਿਸੇ ਨੂੰ ਮਾਸਾ ਜਿੰਨਾ ਵੀ ਕੁੱਟਿਆ ਨਹੀਂ ਨਾ ਮਾਰਿਆ ਨਾ ਕੁੱਟਿਆ ਨਾ ਸਾਡੇ ਕੋਈ ਦਬਾ ਕੇ ਨਾ ਪੁੱਛਿਆ ਉਹਨਾਂ ਪੁਲਿਸ ਵਾਲਿਆਂ ਨੂੰ ਪਤਾ ਹੁੰਦਾ ਜਿਹੜੇ ਚੰਗੇ ਅਫਸਰ ਨੂੰ ਨਾ ਪਤਾ ਹੁੰਦਾ ਇਹਨਾਂ ਵਿੱਚ ਕੁਛ ਨਹੀਂ ਹੈਗਾ ਜੇ ਹੁੰਦਾ ਤਾਂ ਕੁੱਟਦੇ ਮਾਰਦੇ ਕੁੱਟਣਾ ਮਾਰਨੇ ਉਹਨਾਂ ਕਾਹਦੇ ਲਈ ਸੀ ਵੀ ਸਾਰੇ ਬੰਦਿਆਂ ਦਾ ਉਹਨਾਂ ਪਤਾ ਹੀ ਸੀ ਵੀ ਬੰਦੇ ਨਹੀਂ ਇੰਨੀ ਜੋਗੇ ਉਹਦਾ ਇੱਕ ਜੜਿਆਲੇ ਜਿਹੜਾ ਕੇਸ ਉਹਨਾਂ ਨੇ ਕੀਤਾ ਮਤਲਬ ਵੀ ਆ ਬਟਾਲੇ ਨਹੀਂ ਆ ਦੂਜੇ ਜਿਹੜਾ ਉਹ ਮੁੰਡੇ ਵਾਲਾ ਸੀਗਾ ਜੋ ਛੁਡਾਉਣ ਗਏ ਸੀਗੇ ਆ ਛੁਡਾਉਣ ਗਏ ਆ ਜੜਿਆਲੇ ਹਾਂ ਤੂਫਾਨ ਸਿੰਘ ਵਾਲਾ ਆ ਤੂਫਾਨ ਸਿੰਘ ਵਾਲਾ ਉਹ ਲਾ ਲਓ ਹਿਸਾਬ ਤੂੰ ਉਹ ਤੂਫਾਨ ਸਿੰਘ ਨੂੰ ਛੁਡਾਇਆ ਤੇ ਉਹ ਵੇਲੋ ਘਰ ਫਿਰਦਾ ਤੇ ਜਿਹੜੇ ਜਿਹਨਾਂ ਛੁਡਾਇਆ ਤੇ ਉਹ ਦੂਜੇ ਅੰਦਰ ਫਿਰਦੇ ਨੇ ਇਹ ਕੀ ਹਿਸਾਬ ਦਾ ਵੀ ਕੋਈ ਸਮਝ ਨਹੀਂ ਆਈ ਸਾਨੂੰ ਇਹ ਗੱਲ ਦੀ ਵੀ ਜਿਹੜਾ ਜਿਹੜਾ ਜਿਹਨੂੰ ਛੁਡਾਇਆ ਹੈ ਉਹ ਘਰ ਹੈ ਤੇ ਜਿਹਨਾਂ ਨੇ ਕੋਈ ਘਰੇ ਉਹਨੂੰ ਨਹੀਂ ਫੜਿਆ ਉਹਨੂੰ ਨਹੀਂ ਫੜਿਆ ਤੇ ਜਿਹਨਾਂ ਨੇ ਮਤਲਬ ਨਹੀਂ ਕੋਈ ਵੀ ਨਹੀਂ ਗਨਾਹ ਕੀਤਾ ਤੇ ਉਹਨਾਂ ਫੜ ਕੇ ਵੇਲੋ ਜੇਲ੍ਹ 'ਚ ਤੁੰਨ ਦਿੱਤਾ ਜਾ ਕੇ ਡਬਰੂਗੜ੍ਹ 'ਚ 2800 ਕਿਲੋਮੀਟਰ ਦੇ ਤੇ ਰੋਜ਼ ਤਾਂ ਜਾਇਆ ਵੀ ਨਹੀਂ ਜਾਂਦਾ ਹੁਣ ਅਸੀਂ ਮਹੀਨੇ ਬਾਅਦ ਹੁਣ ਅੱਗੇ ਮਹੀਨੇ ਡੂਢ ਬਾਅਦ ਗਏ ਹੁਣ ਫਿਰ 2 ਮਹੀਨੇ ਪੈ ਜਾਣ ਕਿੰਨਾ ਪੈ ਜਾਣਾ ਹੁਣ ਤੁਹਾਨੂੰ ਪਤਾ ਆਮ ਘਰਾਂ ਵਗੇ ਘਰ ਨੇ 30-35 ਹਜ਼ਾਰ ਰੁਪਇਆ ਲੱਗ ਜਾਂਦਾ ਕਿਹੜਾ ਉਸ ਤੋਂ ਉੱਥੇ ਚਲੇ ਜਾਣਾ ਵੀ ਫਿਰ ਪਿੱਛੋਂ ਵੀ ਆਪਦਾ ਕਾਰੋਬਾਰ ਵੀ ਸਾਡਾ ਤਾਂ ਹਿਸਾਬ ਨਾਲ ਚਲੋ ਆਪਦਾ ਘਰ ਦਾ ਹੀ ਕਮਾਉਂਦਾ ਹੀ ਖਾਂਦਾ ਸੀ ਅਤੇ ਆਪਦਾ ਚਲੋ ਵਧੀਆ ਸੀ ਅਤੇ ਹੁਣ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਵੀ ਸਰਕਾਰ ਨੂੰ ਛੱਡਣੇ ਚਾਹੀਦੇ ਨੇ ਵੀ ਪੁੱਛ ਦੱਸ ਕਰਕੇ ਨਾ ਹੁਣ 7-7 ਮਹੀਨਾ ਲੱਗ ਜਾਏ 6 ਮਹੀਨੇ ਪੁੱਛ ਦੱਸ ਕਰਦੇ ਨੇ ਉਹ ਚੱਲੇ ਨੇ ਵੀ ਇਹਨਾਂ ਕੋਈ ਗਨਾਹ ਹੈ ਪੁੱਛ ਦੱਸ ਕਰਕੇ ਨਾ ਅਸੀਂ ਤਾਂ ਛੱਡਣੇ ਚਾਹੀਦੇ ਨੇ ਜੇ ਕੋਈ ਗਨਾਹ ਹੈਗਾ ਥੋੜ੍ਹਾ ਬਹੁਤ ਤਾਂ ਉਹਨਾਂ ਲਿਆ ਕੇ ਤਾਂ ਸਜ਼ਾ ਉਹਨਾਂ ਦੇ ਦੇਣ ਅਸੀਂ ਤਾਂ ਸਰਕਾਰ ਨੂੰ ਤੁਹਾਡੇ ਪਰਿਵਾਰ ਦੀ ਇਹ ਮੰਗ ਹੈ ਕਿ ਜੇ ਉਹਨੂੰ ਸਜ਼ਾ ਲੱਗਦੀ ਆ ਵੀ ਕਿਸੇ ਚੀਜ਼ ਦੀ ਸਜ਼ਾ ਹੋਣੀ ਚਾਹੀਦੀ ਤੇ ਪੰਜਾਬ 'ਚ ਹੀ ਦੇਣ ਹਾਂਜੀ ਅਸੀਂ ਤਾਂ ਮਿਲੇ ਤੁਹਾਡਾ ਕਹਿੰਦਾ ਮਤਲਬ ਇਹ ਆ ਹਾਂ ਵੀ ਇਧਰ ਦੇਣ ਜੇ ਕੋਈ ਬੰਦੀ ਹੈ ਤੇ ਜੇ ਬੰਦੀ ਤੇ ਦੇਣ ਜੇ ਨਹੀਂ ਬੰਦੀ ਤੇ ਛੱਡਣ ਤੇ ਫਿਰ ਛੱਡਣ ਉਹਨਾਂ ਨੂੰ ਅਸੀਂ ਤਾਂ ਆਹ ਗੱਲ ਹੀ ਹੋਣੀ ਆ ਇਹ ਹੁਣ ਸਰਕਾਰ ਦੇ ਆ ਸਿਰ ਤੇ ਹੁਣ ਕੀ ਕਰਦੀ ਤੁਹਾਨੂੰ ਲੱਗਦਾ ਕੀ ਹੋਇਆ ਕੀ ਹੈ ਵੈਸੇ ਤਾਂ ਕਿਸੇ ਨੂੰ ਨਹੀਂ ਸਮਝ ਆਈ ਪਰ ਪਰਿਵਾਰ ਚ ਸਮਝਦਾ ਹੋਵੇ ਇਸ ਗੱਲ ਨੂੰ ਨਹੀਂ ਸਾਨੂੰ ਵੀ ਨਹੀਂ ਸਮਝ ਆਈ ਸਮਝ ਤੇ ਇਹ ਆਈ ਜਿਹੜਾ ਸਾਡੇ ਨਾ ਤਾਂ ਧੱਕਾ ਹੋਇਆ ਜਿਹੜਾ ਅਸੀਂ ਅੰਮ੍ਰਿਤ ਛਕ ਲਿਆ ਤੇ ਨਸ਼ੇ 'ਚ ਵੀ ਛੱਡ ਗਏ ਨੇ ਤੇ ਲੜਾਈ ਕਰੋ ਮੁੱਕ ਜਾਣੀ ਨਸ਼ਾ ਛੱਡਿਆ ਜਾਂ ਲੜਾਈ ਆਪੇ ਮੁੱਕ ਜਾਣੀ ਹੈ ਤੇ ਜੇ ਸ਼ਰਾਬ ਪੀ ਕੇ ਕੋਈ ਬੜਕਾ ਉਧਰੋਂ ਪੁੱਤਰ ਮਾਰਦਾ ਪਿਓ ਇਹਦੇ ਬੜਕਾ ਮਾਰਦਾ ਉਹਦੇ ਘਰ ਫਿਰ ਛਿੱਤਰ ਬੋਲੀ ਹੋਣਾ ਹਣ ਕੇ ਅੰਮ੍ਰਿਤ ਨਹੀਂ ਛਕਿਆ ਸੀ ਇਹ ਪਿੱਛੇ ਦੀ ਗੱਲ ਕਰੀਏ ਤਾਂ ਕਿਵੇਂ ਹਾਲਾਤ ਸੀ ਪਰਿਵਾਰ ਦੇ ਚੱਲ ਆ ਤਾਂ ਉਦੋਂ ਵੀ ਠੀਕ ਸੀ ਪਰ ਆਹ ਦੂਜਾ ਹੁਣ ਹਿਸਾਬ ਨਾਲ ਜਿਹੜੀ ਆ ਸ਼ਰਾਬ ਪੀ ਕੇ ਤੇ ਮਤਲਬ ਲੜਾਈਆਂ ਪੜ੍ਹਾਈਆਂ ਹੋਣੀਆਂ ਨੇ ਇਹਦੇ ਤੋਂ ਬਚਤ ਹੋ ਜਾਂਦੀ ਏ ਮਤਲਬ ਉਹਨੇ ਸਿੱਧੇ ਰਾਹ ਲਾਇਆ ਜੇ ਆਪਣੇ ਅੰਮ੍ਰਿਤਪਾਲ ਆਇਆ ਤੇ ਸਾਡੇ ਬੰਦੇ ਨੇ ਉਹਦੇ ਵਿਚਾਰ ਸੁਣ ਕੇ ਤੇ ਮਤਲਬ ਉਹਨੇ ਅੰਮ੍ਰਿਤ ਛਕ ਲਿਆ ਅੰਮ੍ਰਿਤ ਛਕ ਕੇ ਤੇ ਨਾਲ ਮੇਰੇ ਪੋਤਰੇ ਛਕਾ ਦਿੱਤਾ ਫਿਰ ਮੈਨੂੰ ਉਹਨਾਂ ਛਕਾ ਦਿੱਤਾ ਹਰੇ ਅਸੀਂ ਪਰਿਵਾਰ ਛਕ ਲਿਆ
ਜੇ ਅੰਮ੍ਰਿਤਪਾਲ ਨਾ ਆਉਂਦਾ ਤੇ ਨਾ ਕਹਿੰਦੇ ਅੰਮ੍ਰਿਤ ਨਾ ਹੀ ਛਕਦੇ ਵੀ ਕੀ ਪਤਾ ਲੱਗਦੇ ਨਾ ਹੀ ਛਕਦੇ ਤੇ ਚਾਹੀਂ ਚੰਗਾ ਕਰਕੇ ਤੇ ਅੰਮ੍ਰਿਤਪਾਲ ਕਿਹੜਾ ਮਾੜਾ ਕਰਦਾ ਲੋਕਾਂ ਦੇ ਨਸ਼ੇ ਛਲਾਏ ਉਹਨੇ ਲੋਕਾਂ ਦੇ ਨਸ਼ੇ ਛਲਾਏ ਲੋਕਾਂ ਨੂੰ ਅੰਮ੍ਰਿਤ ਛਕਾਉਂਦਾ ਹੀ ਕੋਈ ਮਾੜਾ ਤਾਂ ਨਹੀਂ ਕੀਤਾ ਅੰਮ੍ਰਿਤਪਾਲ ਚਲਦੀ ਸੀ ਆਮ ਹੀ ਆਮ ਲੋਕ ਸ਼ਰਾਬਾਂ ਪੀਂਦੇ ਸੀ ਸਾਰਾ ਕੁਝ ਕਰਦੇ ਸੀ ਹੁਣ ਕਈ ਮਾਵਾਂ ਇੱਥੇ ਆਉਂਦੀਆਂ ਨੇ ਵੀ ਸਾਡਾ ਤਾਂ ਅੰਮ੍ਰਿਤਪਾਲ ਨੇ ਘਰ ਬਈ ਨਰਕੇ ਚ ਸੁਲਗ ਬਣਾ ਦਿੱਤਾ ਹੁਣ ਇੱਕ ਗੱਲ ਪਰਸੋਂ ਮੈਂ ਵੀਡੀਓ ਸੁਣਦਾ ਪਿਆ ਉਹਨੇ 10 ਸਾਲ ਹੋ ਗਏ ਚਿੱਟਾ ਪੀਂਦੇ ਨੂੰ 2 ਲੱਖ ਦਾ 2 ਕਰੋੜ ਦਾ ਚਿੱਟਾ ਪੀ ਗਿਆ ਤੇ ਉਹਦੀ ਮੈਂ ਇੰਟਰਵਿਊ ਸੁਣੀ ਉਹਨੇ ਮੈਂ ਅੰਮ੍ਰਿਤਪਾਲ ਦੀ ਆ ਗੱਲਾਂ ਤੋਂ ਪ੍ਰਭਾਵਿਤ ਹੋ ਗਏ ਤੇ ਮੈਂ ਨਾਲੇ ਕੇਸ ਰੱਖੇ ਨਾਲੇ ਮੈਂ ਚਿੱਟਾ ਛੱਡਿਆ ਤੇ ਜਿਹਦਾ 2 ਕਰੋੜ ਦਾ ਚਿੱਟਾ ਪੀ ਗਈ ਤੇ ਅੱਜ ਉਹਦਾ ਸਿਉਨੇ ਵਰਗਾ ਪੁੱਤਰ ਬਣ ਗਿਆ ਤੇ ਉਹ ਕਿਵੇਂ ਅੰਮ੍ਰਿਤਪਾਲ ਨੂੰ ਮਾੜਾ ਆਖੇਗੀ ਉਹਨਾਂ ਤਾਂ ਚੰਗਾ ਹੀ ਆਖਣਾ ਅੰਮ੍ਰਿਤਪਾਲ ਮਾੜਾ ਤਾਂ ਨਹੀਂ ਕੀਤਾ ਮਾੜਾ ਤਾਂ ਸਰਕਾਰਾਂ ਕਰਦੀਆਂ ਨੇ ਜਿਹੜੀਆਂ ਸਰਕਾਰਾਂ ਨੂੰ ਇਹ ਗੱਲ ਹੀ ਭਾਉ ਜੀ ਵੀ ਇਹਦੇ ਮਗਰ ਦੁਨੀਆ ਲੱਗ ਗਈ ਹੁਣ ਤੇ ਉਹ ਗੱਲ ਨਾ ਮੈਂ ਸਾਡੀ ਫੱਟੀ ਪੋਚੀ ਜੇ ਵੀ ਦੁਨੀਆ ਇੱਧਰ ਹੀ ਸਾਰੀ ਉਲਟ ਗਈ ਜਿੰਨੀ ਵੀ ਦੁਨੀਆ ਵੀ ਸਿੱਖੀ ਨਾਲ ਜੁੜੀ ਜਾਂਦੀ ਹੈ ਜੇ ਹੁਣ ਨਸ਼ਾ ਨਾ ਕਰਨਗੇ ਤੇ ਸਰਕਾਰਾਂ ਤੋਂ ਉਹਨਾਂ ਨੇ ਨੌਕਰੀਆਂ ਮੰਗਣੀਆਂ ਨੇ ਵੀ ਸਾਨੂੰ ਨੌਕਰੀਆਂ ਦਿਓ ਤੇ ਜੇ ਸਾਨੂੰ ਸੁੱਧ ਬੋਤ ਆਪਦੀ ਨਸ਼ਾ ਪੀ ਕੇ ਨਾ ਰਹੀ ਤੇ ਅਸੀਂ ਨੌਕਰੀ ਕਾਹਦੀ ਮੰਗਣੀ ਅਸੀਂ ਤਾਂ ਨਸ਼ੇ 'ਚ ਧੁੱਤ ਰਹਿਣਾ ਜਿਹੜੇ ਆਪਣੇ ਮੁੰਡੇ ਨੇ ਨੌਜਵਾਨ ਇਹਨਾਂ ਨਸ਼ੇ 'ਚ ਧੁੱਤ ਰਹਿਣਾ ਉਹਨਾਂ ਨੌਕਰੀਆਂ ਥੋੜ੍ਹੀਆਂ ਮੰਗਣੀਆਂ ਨੇ ਤੇ ਸਰਕਾਰ ਨੂੰ ਇਹ ਸੀ ਵੀ ਨਸ਼ਾ ਇਹਨਾਂ ਦਿੱਤੀ ਜਾਓ ਤੇ ਇੱਧਰ ਹੋਣੀ ਨਾ ਨੌਕਰੀਆਂ ਦਾ ਵੀ ਪੁੱਛਣ ਹੀ ਨਾ ਸਾਨੂੰ ਹੁਣ ਭਗਵੰਤ ਮਾਨ ਨੂੰ ਤੇ ਉੱਥੇ ਕੇਜਰੀਵਾਲ ਨਹੀਂ ਗਿਆ ਅੰਮ੍ਰਿਤਸਰ ਉਹਨਾਂ ਦਾ ਕਿੱਡਾ ਮੰਦਾ ਹਾਲ ਉਹਨਾਂ ਕੀਤਾ ਲੋਕਾਂ ਨਾਅਰੇ ਮਾਰੇ ਨੇ ਵੀ ਮੁਰਦਾਬਾਦ ਦੇ ਵੀ ਤੂੰ ਨੌਕਰੀਆਂ ਕਿਹੜੀਆਂ ਦਿੱਤੀਆਂ ਕਿਹੜੀਆਂ ਨੌਕਰੀਆਂ ਦੀ ਗੱਲ ਕਰਨਾ ਤੇ ਇਹ ਚੱਲਦੀ ਸਰਕਾਰ ਆਪਣੀ ਚੱਲਦੀ ਵੀ ਦਿੱਲੀ ਤੋਂ ਵੀ ਕੇਜਰੀਵਾਲ ਸਰਕਾਰ ਚਲਾਉਂਦਾ ਇਹ ਤਾਂ ਵਿਚਾਰਾ ਕਹਾਂ ਜਿਵੇਂ ਰਿਮੋਟ ਤੇ ਆਪਾਂ ਟੇਸ਼ਨ ਬਦਲਦੇ ਨੇ ਇਹਦਾ ਟੇਸ਼ਨ ਬਦਲਣ ਵਾਲੇ ਕੰਮ ਇਹਦਾ ਤਾਂ ਵੀ ਜੇ ਕਿਸੇ ਨੇ ਬੈਠਿਆ ਤੇ ਭਗਵੰਤ ਮਾਨ ਦਾ ਟੇਸ਼ਨ ਬਦਲ ਦੇਣਾ ਉਹਨੇ ਉਹ ਗੱਲ ਹੀ ਕਰਨੀ ਤੇ ਹੋਰ ਉਹਨੇ ਕੋਈ ਨਹੀਂ ਗੱਲ ਕਰਨੀ ਵੀ ਜੇ ਉਹ ਉੱਤੋਂ ਆਉਣਾ ਅੱਡ ਅਗਵਾਈ ਕਰ ਚਲੋ ਇਹ ਤਾਂ ਇਹਨਾਂ ਦੀ ਸਰਕਾਰ ਸੀਗਾ ਇਹਨਾਂ ਤੋਂ ਆਪਾਂ ਨੂੰ ਐਂ ਲੱਗਦਾ ਵੀ ਇਹਨਾਂ ਦੀ ਸਰਕਾਰ ਨੇ ਕੀਤਾ ਕਿ ਹੋਰ ਸਰਕਾਰ ਦੇ ਲੀਡਰ ਨੇ ਨਾਰਾ ਮਾਰਿਆ ਕਿਸੇ ਪਾਰਟੀ ਦੇ ਨੇ ਅਕਾਲੀ ਦਲ ਹੋਵੇ ਕਾਂਗਰਸ ਹੋਵੇ ਜਾਂ ਹੋਰ ਕੋਈ ਬੀਜੇਪੀ ਤੁਹਾਡੇ ਹੱਕ 'ਚ ਖੜਿਆ ਕੋਈ ਪਰ ਸਾਡੇ ਇੱਥੇ ਆਏ ਤੇ ਹੈਗੇ ਨੇ ਜਿੰਨੇ ਵੀ ਡੀਜੀ ਆ ਦੂਜਾ DGP ਦਾ ਬੰਦਾ ਤਾਂ ਨਹੀਂ ਆਇਆ ਤੇ ਅਕਾਲੀਆਂ ਦੇ ਵੀ ਆਏ ਨੇ ਆਪਣੇ ਬੰਦੇ ਤੇ ਕਾਂਗਰਸ ਦੇ ਬੰਦੇ ਵੀ ਆਏ ਨੇ ਜਿਹੜੇ ਵਿਚਾਰੇ ਪਹਿਲਾਂ ਦੇ ਕਾਂਗਰਸ ਦੇ ਬਣੇ ਸੀ ਉਹਨਾਂ ਦੇ ਪਿਓ ਜਿਹੜੇ ਐਮਐਲ ਬਣੇ ਸੀ ਉਹਨਾਂ ਦੇ ਮੁੰਡੇ ਆਪਣੇ ਘਰ ਆਏ ਨੇ ਪਰ ਉਹ ਜਿਹੜੇ ਅਫਸਰ ਜਿੰਨੇ ਵੀ ਜੋਗੇ ਉਹ ਆਪਣੇ ਘਰ ਆਏ ਨੇ ਆਪਣੇ ਨਾਲ ਖੜੇ ਨੇ ਆਣ ਕੇ ਵੀ ਬਾਪੂ ਕੋਈ ਘਬਰਾਉਣ ਦੀ ਲੋੜ ਨਹੀਂ ਚਲੋ ਇਹ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਤੇ ਅਸੀਂ ਇਹ ਗੱਲ ਵੀ ਆਉਂਦੇ ਹਾਂ ਵੀ ਦੂਜੀਆਂ ਸਰਕਾਰਾਂ ਚਲੋ ਘੋੜਦੀਆਂ ਉਹ ਵੀ ਸੀ ਪਰ ਇਹਨਾਂ ਨਹੀਂ ਘੋੜਦੀਆਂ ਇਹਨਾਂ ਜਿੰਨਾ ਜਿਵੇਂ ਇਹਨਾਂ ਕੀਤੀ ਹੈ ਇਹ ਆਉਂਦਾ ਸੀ ਧਰਨੇ ਲੱਗਣ ਨਹੀਂ ਦੇਣੇ ਇਹਨੇ ਆਮ ਆਉਂਦਾ ਹੁੰਦਾ ਸੀ ਧਰਨੇ ਨਹੀਂ ਲੱਗਣ ਦੇਣੇ ਉਹ ਟੈਂਕੀ ਤੇ ਚੜ੍ਹ ਕਹਿੰਦੇ ਭੈਣੋ ਉਤਰਿਓ ਤੁਸੀਂ ਜਦੋਂ ਮੈਂ ਬਣ ਗਿਆ ਉਦੋਂ ਮੈਂ ਨਹੀਂ ਤੁਹਾਨੂੰ ਟੈਂਕੀ ਤੇ ਚੜ੍ਹਨ ਦਿੰਦਾ ਭਗਵੰਤ ਮਾਨ ਆਉਂਦਾ ਸੀ ਇੱਥੇ ਕਈ ਵੀਡੀਓ ਅਜੇ ਵੀ ਚੱਲਦੀਆਂ ਨੇ ਤੇ ਹੁਣ ਉਦੋਂ ਜਾ ਰਹੀਆਂ ਤੇ ਟੈਂਕੀ ਤੇ ਚੜ੍ਹਦੀਆਂ ਨੇ ਤੇ ਜ਼ਿਆਦਾ ਲੋਕ ਫਾਹ ਲੈ ਲੈ ਮਰੀ ਜਾਂਦੇ ਨੇ ਤੇ ਹੁਣ ਚਿੱਟਾ ਵੇ ਲਓ ਚਿੱਟਾ ਇੱਥੇ ਸਾਡੇ ਘਰੋਂ ਨਿਕਲ ਕੇ ਥੋੜ੍ਹਾ ਜਿਹਾ ਪਾਸੇ ਹੋ ਜਾਏ ਚਿੱਟਾ ਉੱਥੇ ਭਾਵੇਂ ਤੁਸੀਂ ਆਖੋ ਟਰੱਕ ਉੱਥੇ ਮੰਗਾ ਲੈਣੇ ਇੱਥੇ ਫੋਨ ਤੇ ਟਰੱਕ ਆ ਜਾਣਾ ਇੱਥੇ ਆਪਣੇ ਵੀ ਇੰਨਾ ਚਿੱਟਾ ਹੋ ਗਿਆ ਚਿੱਟਾ ਗਲੀ ਗਲੀ ਚਿੱਟਾ ਵੀ ਗਲੀਆਂ ਚਿੱਟਾ ਹੀ ਰੁਲਿਆ ਇਹਦਾ ਆਟਾ ਅਜੇ ਟਾਈਮ ਲੱਗੇਗਾ ਮਿਲੇਗਾ ਤੇ ਚਿੱਟੇ ਦਾ ਤੁਸੀਂ ਮਾੜਾ ਜਿਹਾ ਬਟਨ ਫੋਨ ਦਾ ਦੱਬੋ ਤੇ ਚਿੱਟੇ ਵਾਲੇ ਤੁਹਾਡੇ ਘਰ ਬੂਹੇ ਦੇ ਅੱਗੇ ਆ ਜਾਣਗੇ 10-20 ਦੀ ਕਿੰਨਾ ਚਿੱਟਾ ਲੈਣੇ ਤੇ ਚਿੱਟੇ ਦਾ ਮਤਲਬ ਇਹ ਆ ਵੀ ਜਿਹੜਾ ਚਿੱਟਾ ਇੰਨਾ ਹੈ ਤੇ ਹੁਣ ਦੱਸੋ ਘਰ ਦਾ ਉਹਨੇ ਕੱਖ ਨਹੀਂ ਛੱਡਿਆ ਜਿਹੜੇ ਮੁੰਡੇ ਨੇ ਉਹ ਬੀਬੀ ਇਹ ਕਹਿੰਦੀ ਵੀ ਮੇਰੀਆਂ ਵਾਲੀਆਂ ਲੈ ਗਿਆ ਮੈਂ ਚਾਹੇ ਤਾਂ ਇਹ ਵਾਲੀਆਂ ਜਾ ਕੇ ਮੁੱਕ ਜਾਏ ਤੇ ਚਾਹੇ ਸੁਧਰ ਜਾਏ ਵੀ ਇੰਨਾ ਮਾੜਾ ਹਾਲ ਹੋ ਗਿਆ ਇਹ ਵੀ ਉਹਨੇ ਮੇਰੀਆਂ ਵਾਲੀਆਂ ਖਿੱਚ ਕੇ ਲੈ ਗਿਆ ਜਿਹੜੀਆਂ ਮਾੜੀਆਂ ਮੋਟੀਆਂ ਹੈਗੀਆਂ ਮੇਰੇ ਕੰਨਾਂ ਨਾਲ ਤੇ ਘਰ ਦਾ ਉਹਨੇ ਪਹਿਲਾਂ ਮੈਂ ਛੱਡੇ ਕੱਖ ਨਹੀਂ ਕੋਈ ਇਹਨੇ ਘਰੋਂ ਚੀਜ਼ ਨਹੀਂ ਛੱਡੀ ਜਾਣੋ ਜਿਹੜੀ ਇੱਥੇ ਆਉਂਦੇ ਉਹ ਲੈ ਜਾਂ ਸਾਰੀਆਂ ਮਾਵਾਂ ਆਉਂਦੀਆਂ ਵੀ ਇੱਕ ਮਾਂ ਨਹੀਂ ਆਉਂਦੀ ਸਹੀ ਆ ਸਾਰੀਆਂ ਮਾਵਾਂ ਆਉਂਦੀਆਂ ਨੇ ਵੀ ਇਹਨਾਂ ਬਹੁਤ ਜ਼ਿਆਦਾ ਚਿੱਟਾ ਕੀਤਾ ਤੇ ਜੇ ਚਿੱਟੇ ਵਾਲਿਆਂ ਦਾ ਰੋਲ ਬੰਦ ਕਰਨ ਲੱਗੇ ਫਿਰੋਜ਼ਪੁਰ ਦੇ ਕੋਲ ਮੈਨੂੰ ਪਿੰਡਾਂ ਦਾ ਚੇਤਾ ਨਹੀਂ ਰਹਿੰਦਾ ਤਾਂ ਮੁੰਡਾ ਮਾਰਤਾ ਵੀ ਕਮੇਟੀ ਵਾਲਾ ਵੀ ਚਿੱਟਾ ਜਿਹੜੇ ਬੰਦ ਕਰਾਉਂਦੇ ਸੀ ਔਲਖ ਔਲਖੇ ਕਰੇ ਪਿੰਡ ਅਜਿਹਾ ਮੁੰਡਾ ਪਿੱਟਲਮਾ ਪਿੱਟਲਮਾ ਮਾਰਿਆ ਕੌਣ ਸਧਾਣੇ ਦੇ ਪਿੰਡ ਮੁੰਡਾ ਮਾਰਤਾ ਜਿਹੜੇ ਕਮੇਟੀ ਬਣੀ ਦੱਸੋ ਉਹਨਾਂ ਦਾ ਕੀ ਕਹਿਣਾ ਇਹ ਕੰਮ ਸਰਕਾਰਾਂ ਦੇ ਸੀ ਜਿਹੜੇ ਕਰਨੇ ਸੀ ਤੇ ਕਰਦੀ ਆ ਆਮ ਜਨਤਾ ਕਰਨ ਡਈ ਕੰਮ ਜੇ ਸਰਕਾਰਾਂ ਕਰਨੇ ਆਮ ਜਨਤਾ ਨੂੰ ਕਮੇਟੀਆਂ ਬਣਾ ਕੇ ਜੇ ਤਾਂ ਅੱਜ ਪੁੱਤਰ ਮਾਰ ਗਿਆ ਉਹਦੇ ਜਵਾਕਾਂ ਰੋਟੀ ਦੱਸੋ ਕੌਣ ਦੇਗਾ ਇੱਕ ਪਰਿਵਾਰ ਨੂੰ ਕੋਈ ਜੀ ਇੱਕ ਨੂੰ ਨੌਕਰੀ ਦੇਣਗੇ ਕੋਈ 50,000 ਰੁਪਇਆ ਦੇਣਗੇ ਦੱਸਣ ਮੈਨੂੰ ਜੇ ਉਹਨਾਂ ਨੇ ਮਰ ਗਿਆ ਤੇ ਉਹਨਾਂ 50,00,000 ਰੁਪਇਆ ਦੇਣਾ ਚਾਹੀਦਾ ਨਾਲ ਨੌਕਰੀ ਦੇਣੀ ਚਾਹੀਦੀ ਜਿਹਨਾਂ ਦਾ ਪੁੱਤਰ ਅੱਜ ਮਰ ਗਿਆ ਖੱਟਣ ਕਮਾਉਣ ਵਾਲਾ ਉਹਨਾਂ ਦੇ ਲਾਡ ਖੜ ਕਿੱਡੇ ਕੁਝ ਜਾਣੇ ਮਾੜੇ ਨੇ ਉਹ ਵਿਚਾਰਾ ਬਿਜਲੀ ਦਾ ਕੰਮ ਕਰ ਰਿਹਾ ਸੀ ਜਿਹੜਾ ਫਿਰੋਜ਼ਪੁਰ ਕੋਲ ਮਰਿਆ ਤੇ ਇਹ ਵੀ ਕੋਈ ਨਿੱਕਾ ਮੋਟਾ ਇਹਨੂੰ ਮਿੱਠੂ ਮਿੱਠੂ ਘਰਿਆਂ ਦੇ ਨੇ ਵਿਚਾਰੇ ਨੂੰ ਤੇ ਇਹ ਵੀ ਖੜੇ ਕੀ ਵਿਚਾਰਾ ਨਿੱਕਾ ਮੋਟਾ ਕੰਮ ਕਰਦਾ ਹੋਵੇਗਾ ਆਪਦਾ ਘਰ ਦਾ ਗੁਜ਼ਾਰਾ ਕਰਦਾ ਹੋਵੇ ਦੱਸੋ ਇਹਨੂੰ ਵੀ ਉਹਨਾਂ ਚਿੱਟੇ ਵਾਲੇ ਜਿਹੜੇ ਗਏ ਮਤਲਬ ਆ ਵੇਚਦੇ ਨੇ ਚਿੱਟਾ ਉਹਨਾਂ ਮਾਰ ਦਿੱਤਾ ਵੀ ਚਿੱਟਾ ਤਾਂ ਇੰਨਾ ਵੱਧ ਹੋਇਆ ਪਿਆ ਬੇਸਾਬਾ ਹੋਇਆ ਪਿਆ ਚਿੱਟਾ ਤਾਂ ਕਿਤੋਂ ਮਰਜ਼ੀ ਲੈ ਲਓ ਅਜੇ ਆਟੇ ਨੂੰ ਤੁਹਾਨੂੰ ਟਾਈਮ ਲੱਗੇਗਾ ਚਿੱਟਾ ਤੁਹਾਨੂੰ ਪਹਿਲਾਂ ਜਿੱਥੇ ਫੋਨ ਕਰੋਗੇ ਚਿੱਟਾ ਉਹਦੇ ਤੁਹਾਡੇ ਘਰ ਆ ਜਾਏਗਾ ਜਿੰਨਾ ਤੁਸੀਂ ਲੈਣਾ ਆ
ਹੁਣ ਇੱਕ ਮੈਂ ਕੱਲ ਵੀਡੀਓ ਪਾ ਵੇਂਦਾ ਹੈ ਉਹਨੇ ਮੈਂ ਤੇ ਚਿੱਟੇ ਬਗਾਂ ਹੀ ਬੰਦੇ ਵੇਚਣੀ ਉਹਦਾ ਚਿੱਟਾ ਉਹਦੇ ਕਿੰਨੇ ਨੂੰ ਗ੍ਰਾਮੀ ਦਿੰਦੇ ਜੀ ਉਹ ਆਂਦਾ 3,000-2,500 ਨੂੰ ਤੇ ਆਂਦਾ ਤੈਨੂੰ ਕੀ ਉਹਦਾ ਮੈਨੂੰ 500 ਰੁਪਈਆ ਸ਼ਰਾਬ ਪੀਣ ਲਈ ਦਿੰਦੇ ਨੇ ਜਿਹੜੇ ਵੱਡੇ ਸਮਾਗਰ ਨੇ ਨਾ ਉਹ ਕਿਸੇ ਦਾ ਸਮਾਨ ਵੇਚਦਾ ਕਿਸੇ ਦਾ ਸਮਾਨ ਵੇਚਦਾ ਵੀਡੀਓ ਆਈ ਹੈ ਉਹਨੇ ਹਾਂ ਮੈਨੂੰ ਉਹਨੇ ਹਾਂ ਕਿੰਨੇ ਨੂੰ ਵੇਚਦੇ ਜੇ ਤੇ ਇਹ ਗ੍ਰਾਮੀ ਉਹਨੇ ਹਾਂ 3,000-2,500 ਉਹਨੇ ਹਾਂ ਤੈਨੂੰ ਵੀ ਦਿੰਦੇ ਉਹਨੇ ਸਾਨੂੰ ਸ਼ਰਾਬ ਪੀਣ ਲਈ ਰਾਤ ਨੂੰ 500 ਰੁਪਈਆ ਦਿੰਦੇ ਨੇ ਵੀ ਅਸੀਂ ਪੁੜੀ ਕੱਢਣੀ ਤੈਨੂੰ ਫੜਾ ਲੈਣੀ ਵੀ ਆਹ 2,500 ਵਾਲੀ ਆ 2,000 ਵਾਲੀ ਆ 500 ਵਾਲੀ ਹੈ ਤੇ ਉਹਨੇ ਹਾਂ ਵੇਚਦੇ ਕਿੰਨਾ ਜੇ ਉਹਨੇ ਹਾਂ ਜਿਹੜੇ ਵੱਡੇ ਵੱਡੇ ਨੇ ਮਗਰਮੱਛ ਉਹਨਾਂ ਦਾ ਵੇਚਣੀ ਆ ਹੁਣ ਮੈਂ ਕੱਲ੍ਹ ਇੱਕ ਵੀਡੀਓ ਸੁਣੀ ਆਪਣੇ ਮੋਗੇ ਜ਼ਿਲ੍ਹੇ ਦੀ ਮਤਲਬ ਅਫਸਰ ਦੀ ਵੱਡਾ ਅਫਸਰ ਹੈ ਉਹਨੇ ਇੰਨਾ ਮੈਂ ਪੜ੍ਹਿਆ ਨਹੀਂ ਜਿੰਨਾ ਮੈਨੂੰ ਪਤਾ ਨਹੀਂ ਹੁੰਦਾ ਤੇ ਉਹਦਾ ਪਿਆ ਸੀ ਹੁਣ ਅਸੀਂ ਇੱਕ ਕਾਨੂੰਨ ਬਣਾਉਣਾ ਹੈ ਵੀ ਇਹਨਾਂ 'ਤੇ ਵੀ ਧਾਰਾ ਲਾਓ ਜਿਹੜੇ ਕਦੀ ਚਿੱਟਾ ਨੂੰ ਮਕਾਉਣਾ ਹੈ ਆਪਾਂ ਜੇ ਸਰਕਾਰ ਮਕਾਊ ਹੋਵੇ ਤੇ ਚਿੱਟਾ ਦੇ ਇੱਕ ਘੰਟੇ ਸਰਕਾਰ ਮਕਾ ਸਕਦੀ ਹੈ ਇੱਕ ਘੰਟਾ ਨਹੀਂ ਲੱਗਦਾ ਉਹ 2 ਕਿਲੋ ਨਹੀਂ ਉੱਥੋਂ ਫੜਿਆ ਗਿਆ ਆਉਂਦੇ ਨੇ ਉਹ ਪੁਲਿਸ ਵਾਲਿਆਂ ਕੋਲੋਂ ਇੱਧਰੋਂ ਆਪਣੇ ਬਾਰਡਰ ਤੋਂ ਆਏ ਹਾਂ ਇਹਨਾਂ 'ਤੇ ਪੁਲਿਸ ਵੇਖੋ ਵੇਖੀ ਜਾਂ ਪੁਲਿਸ ਪੀਤੀ ਵੀ ਜਾਂਦੀ ਵੇਚੀ ਵੀ ਜਾਂਦੀ ਹੈ ਨਹੀਂ ਪੁਲਿਸ ਵਾਲੇ ਸਾਰੇ ਨਹੀਂ ਮਾੜੇ ਪੁਲਿਸ ਵਾਲੇ ਬੰਦੇ ਚੰਗੇ ਵੀ ਬਹੁਤ ਚੰਗੇ ਬੰਦੇ ਨੇ ਇਹ ਨਹੀਂ ਮਾੜਾ ਸਾਰੀ ਪੁਲਿਸ ਹੀ ਮਾੜੀ ਹੈ ਪੁਲਿਸ ਵਾਲੇ ਬੰਦੇ ਬਹੁਤ ਚੰਗੇ ਨੇ ਤੇ ਵਿੱਚ ਜਿਹੜੇ ਮਾੜੇ ਬੰਦੇ ਨੇ ਉਹ ਲਾ ਲਓ ਸਾਬ ਹੁਣ 2-2 ਕਿਲੋ ਲਿਆ ਕੇ ਉਹਦੇ ਵਿੱਚ ਘਰੇ ਕਿਤੇ ਗੱਡੀ ਦੇ ਏਅਰ ਕਲੀਨਰ ਕਿੱਥਿਆਂ ਦੇ ਤੁੰਨਿਆ ਆਇਆ ਸੀ ਉਹਨਾਂ ਗਾਂ ਦੂਜਾ ਜਿਹੜਾ ਫੜਿਆ ਸੀ ਉਹ ਹੀ ਗਾਂ ਇਹ ਆ ਵੇਚੀ ਜਾਂਦੇ ਨੇ ਤੇ ਕਈ ਪੁਲਿਸ ਵਾਲੇ ਚੰਗੇ ਵੀ ਹੈਗੇ ਨੇ ਉਹ ਇੱਥੇ ਸਾਡੇ ਨਾਲ ਇੱਕ ਪੁਲਿਸ ਆ ਗਿਆ ਨਾ ਮੈਂ 70,000 ਰੁਪਈਆ ਲੈਂਦਾ ਮੈਂ ਕਦੀ ਇੱਕ ਵੱਡੀ ਨਹੀਂ ਇੱਕ ਪੈਸਾ ਵੀ ਕਿਸੇ ਤੋਂ ਲਈ ਇੱਕ ਪੈਸਾ ਵੀ ਕਿਹੋ ਜਾਂਦਾ ਸਾਡੇ ਨਾਲ ਯੂਥ ਸਾਹਿਬ ਗਿਆ ਹੈ ਕਹਿੰਦਾ ਮੈਂ 1 ਰੁਪਈਆ ਨਹੀਂ ਕਦੀ ਕਿਸੇ ਤੋਂ ਲਿਆ ਬਾਬੇ ਨਾਨਕ ਦੀ ਮਿਹਰ ਸਾਰਿਆਂ ਦਾ ਪੁੱਛੀਦਾ 10 ਬੰਦਿਆਂ ਨਾਲ 10 ਬੰਦੇ ਵਧੀਆ ਹੈ ਤੇ ਚਲੋ ਜੇਲ੍ਹ ਤਾਂ ਜੇਲ੍ਹ ਹੀ ਸਿਆਣਿਆਂ ਦੀ ਹੁੰਦੀ ਹੈ ਤੇ ਚਲੋ ਮਹਾਰਾਜ ਕਰੇਗਾ ਕਿਰਪਾ ਅਸੀਂ ਤਾਂ ਸਾਰਿਆਂ ਨੂੰ ਆਨੇ ਵੀ ਸਹਾਇਤਾ ਕਰੋ ਤੇ ਮਾੜੇ ਕਰਮਾਂ ਛੱਡੋ ਤੇ ਚੰਗਿਆਂ ਵੱਲ ਆਓ ਹੁਣ ਤੇ ਜੇ ਚਿੱਟੇ ਵੱਲ ਕੋਈ ਹੁਣ ਝੋਟਾ ਸੀ ਤੇ ਝੋਟੇ ਨੂੰ ਲਾ ਲਓ ਸਭ ਚਾਹੇ ਬਿਨਾਂ ਵਜ੍ਹਾ ਤੋਂ 1-2 ਮਹੀਨੇ ਉਹਨੂੰ ਅੰਦਰ ਰੱਖਿਆ ਉਹ ਵੀ ਚਿੱਟਾ ਛਣਾਉਂਦਾ ਸੀ ਤੇ ਵੈਸੇ ਤਾਂ ਮੰਤਰੀ ਦੇ ਬਿਨਾਂ ਕਹਿੰਦੇ ਸੋਸ਼ਲ ਮੀਡੀਆ ਤੇ ਵੀ ਰੌਣਕ ਹੈ ਨਹੀਂ ਘਰੇ ਹੈਗੀ ਆ ਘਰੇ ਵੀ ਕਾਹਦੀ ਰੌਣਕ ਹੈ ਇੱਥੇ 5 ਮਿੰਟ ਇੱਥੇ ਜਿੰਨਾ ਚਿਰ ਤੁਸੀਂ ਆਇਆ ਨੂੰ ਹੋਇਆ ਇੰਨਾ ਚਿਰ ਤਾਂ ਉਹਨੇ ਬਹਿਣਾ ਹੀ ਨਹੀਂ ਸੀ ਉਹਨੇ ਤਾਂ 5 ਮਿੰਟਾਂ 'ਚ ਇੱਥੇ ਤੇ 5 ਮਿੰਟਾਂ 'ਚ ਉੱਥੇ ਬਾਹਰ ਚਲੇ ਜਾਂਦੇ ਉੱਥੋਂ ਦੂਜੇ ਨਵਾਜ਼ ਮਾਨੀ ਮੰਤਰੀ ਮੇਰੇ ਕੋਲ ਹੋ ਗਏ ਜੇ ਤੀਜੇ ਨਵਾਜ਼ ਮਾਨੀ ਮੇਰੇ ਕੋਲ ਹੋ ਗਏ ਜਾਈ ਉਹਦਾ ਰੌਣਕ ਸੀ ਇੱਕ ਲੋਕਾਂ ਨੂੰ ਕਹੀਆਂ ਇੱਥੇ ਸਾਨੂੰ ਫੋਨ ਆਉਂਦੇ ਵੀ ਅਸੀਂ ਵੀਡੀਓ ਇੰਨਾ ਹੀ ਇੱਕ ਦਿਨ ਮੈਂ ਜਿੱਦਾਂ ਖੰਡੇ ਦਾ ਭੋਗ ਸੀ ਮੈਂ ਉੱਥੇ ਜਾ ਕੇ ਤੇ ਇੱਕ ਬੀਬੀ ਮੈਨੂੰ ਮਿਲੀ ਤੇ ਸਾਥੀ ਗਿਆ ਬਲਾਈ ਦੇ ਨਾਲ ਵਿਚਾਰੀ ਮੈਨੂੰ ਜੱਫੀ ਪਾ ਕੇ ਮਿਲੀ ਵਿਚਾਰੀ ਬਜ਼ੁਰਗ ਸੀ ਤੇ ਮੈਨੂੰ ਆਂਦੀ ਮੰਤਰੀ ਦੀਆਂ ਅਸੀਂ ਬੜੀਆਂ ਮੈਂ ਵੀਡੀਓ ਵੇਣੀ ਬਹੁਤ ਜ਼ਿਆਦੀਆਂ ਵੇਣੀਆਂ ਮੰਤਰੀ ਤਮਾਸ਼ੇ ਬਹੁਤ ਲਾਉਂਦਾ ਹਾਸੇ ਬਹੁਤ ਲਾਉਂਦਾ ਹੈ ਤੇ ਮੈਂ ਹਾਂ ਵੇਖ ਲਓ ਉਹਨਾਂ ਦੀ ਮਾੜਾ ਨਹੀਂ ਉਹਨੂੰ ਕੋਈ ਵੀ ਕੀਤਾ ਪਰ ਸਰਕਾਰਾਂ ਨੂੰ ਮਾੜਾ ਚੁੱਭਦਾ ਸੀ ਤੇ ਚਲੋ ਚੰਗਾ ਜੋ ਸਰਕਾਰ ਕਰਦੀ ਅਸੀਂ ਤਾਂ ਵੀ ਉਹਨਾਂ ਛੱਡਣਾ ਚਾਹੀਦਾ ਵੀ ਇਹ ਕੰਮ ਨਹੀਂ ਸਰਕਾਰ ਨੂੰ ਕਰਨਾ ਜੇ ਸਰਕਾਰ ਚੰਗਾ ਹੁਣ ਵੇਖ ਲਾ 25,000 ਦਾ ਤੇਲ ਇਹਨੇ ਕੋਲੋਂ ਬਾਲਿਆ ਆਪਣੇ ਮੰਤਰੀ ਨੇ ਜਦੋਂ ਵੋਟਾਂ ਸੀ ਆਮ ਪਾਰਟੀ ਦੀਆਂ ਤੇ ਇਹਨੇ ਅੰਬਰਸਰ ਕੀ ਮਲੋੜ ਕੀ ਬਠਿੰਡਾ ਕੀ ਇਹਨੇ ਭਗਵੰਤ ਮਾਨ ਜਿੱਥੇ ਸੀ ਪਰ ਉੱਧਰ ਤੇ ਕੋਈ ਨਹੀਂ ਛੱਡਿਆ ਇਹਨੇ ਇਲਾਕਾ ਤੇ ਅੱਜ ਵੇਖ ਲਓ ਬੰਦੇ ਨੇ ਜਿਹਨੇ ਸਪੋਰਟ ਕੀਤੀ ਅੱਜ ਉਹ ਕਿੱਡੀ ਦੂਰ ਬੈਠਾ ਆ ਸ਼ਾਮ ਦੀ ਜੇਲ੍ਹ ਜਾ ਕੇ ਬੈਠਾ ਆ ਜਿਹਨੇ ਸਪੋਰਟ ਕੀਤੀ ਤੇ ਸਰਕਾਰਾਂ ਦਾ ਚਾਹੀਦਾ ਤਾਂ ਨਹੀਂ ਨਾ ਐਵੇਂ ਕਰਨਾ ਕਿਸੇ ਦਾ ਜੇ ਆਪਾਂ ਤੇ ਕਿਸੇ ਭਰਾ ਦੀ ਸਪੋਰਟ ਨਹੀਂ ਹੁੰਦਾ ਅੱਬਲ ਤਾਂ 7 ਪੀੜ੍ਹੀਆਂ ਅਗਲਾ ਨਹੀਂ ਗਵਾਂ ਦਾ ਆਸਾਨ ਨਹੀਂ ਤਾਂ 1 ਪੀੜ੍ਹੀ ਤਾਂ ਰੱਖਦਾ ਹੀ ਹੈ ਨਾ ਤੇ ਇਹਨਾਂ 1 ਘੰਟਾ ਨਹੀਂ ਰੱਖਿਆ ਉਹ ਮੰਤਰੀ ਦਾ ਆਸਾਨ ਇਹ ਘੰਟਾ ਵੀ ਕਿਹੋ ਜਾਂਦਾ ਤੇ ਸਾਡਾ MLA ਗਾ ਸੀ ਤਾਂ ਠੀਕ ਸੀ ਤੇ ਚਲੋ ਸਪੋਰਟ ਤਾਂ ਨਹੀਂ ਕੀਤੀ ਪਰ MLA ਜਿਹੜੇ ਨੇ ਚਲੋ ਆਪਦਾ ਇਹਨਾਂ ਘਰੇ ਕਿੰਨੀ ਕੁ ਇਹਨਾਂ ਨੇ ਵੀ ਇਹਨਾਂ ਨੂੰ ਅੱਗੋਂ ਵੀ ਕਿੰਨਾ ਕੁ ਉਹਨਾਂ ਨੇ ਤਾੜਿਆ ਹੋਇਆ ਵੀ ਤੁਸੀਂ ਨਾ ਕਿਸੇ ਦੀ ਗੱਲ ਕਰਿਆ ਜੀ ਤੇ ਅਸੀਂ ਕਰਨੀ ਤਾਂ ਚਾਹੀਦੀ ਹੈ 92 MLC ਸੀ ਕਿ ਇਹਨਾਂ ਕਿਸੇ ਨੂੰ ਕਰਨੀ ਚਾਹੀਦੀ ਨਹੀਂ ਆਪਣੇ ਬੰਦੇ ਨੇ ਵੀ ਤੇ ਆਪਾਂ ਇਹਨਾਂ ਦਾ ਕੋਈ ਨਾ ਕੋਈ ਸਹਾਇਤਾ ਕਰਾਈਏ ਇਹਨਾਂ ਦੀ ਵੀ ਇਹਨਾਂ ਨੂੰ ਆਪਾਂ ਸਰਕਾਰ ਨੂੰ ਆਖੀਏ ਵੀ ਜਿਹੜੇ ਗਨਾਹ ਦਾ ਮੰਦੇ ਪੰਜਾਬ ਹੀ ਲੈ ਆਈਏ ਆਹ ਲੈ ਆਈਏ ਇੱਧਰ ਹੀ ਲੈ ਆਈਏ ਤੇ ਇਹਨਾਂ ਉਹ ਵੀ ਨਹੀਂ ਗੱਲ ਕੀਤੀ ਚਲੋ ਕੀ ਤਾਂ ਕੀ ਮਜਬੂਰੀਆਂ ਉਹਨਾਂ ਵਿਚਾਰਿਆਂ ਦੀਆਂ ਹਾਂਜੀ ਹਾਂਜੀ ਉਹਨਾਂ ਦੀ ਮਜਬੂਰੀਆਂ ਠੀਕ ਹੈ ਬਾਪੂ ਧੰਨਵਾਦ ਠੀਕ ਹੈ ਪੋਤਰਾ ਠੀਕ ਹੈ ਤੇਰਾ ਹਾਂ ਵਧੀਆ ਵਧੀਆ ਪੋਤਰਾ ਮਾਰਦਾ 40 ਪਰ ਜਦੋਂ ਰਾਤ ਨੂੰ ਯਾਦ ਆਉਂਦੀ ਉਦੋਂ ਫਿਰ ਕਰਦਾ ਏ ਉਹਨੇ ਜੱਦੀ ਰਾਤ ਚੀਜ਼ ਮੰਗਣੀ ਉਹਨੇ ਹਨ ਅੱਧੀ ਗੱਲ ਮੰਤਰੀ ਮੈਨੂੰ ਆਹ ਚੀਜ਼ ਚਾਹੀਦੀ ਹੈਗਾ ਕੋਲੇ ਮਾਰ ਖਾਂ ਆਜੋ ਕਾਸ਼ੀਵ ਕਾਸ਼ਦੀਪ ਬਹੁਤ ਮਸ਼ਹੂਰ ਨਾਂ ਕੀਤਾ ਸੀ ਮੰਤਰੀ ਨੇ ਹਨਾ ਉਰੇ ਆ ਪੁੱਤ ਕੈਮਰੇ ਕੇ ਉਂਗਲ ਨਾਲ ਵਗੀ ਆ ਤੇ ਉਹਨੇ ਕਾਸ਼ਦੀਪ ਦਾ ਬਹੁਤ ਮਸ਼ਹੂਰ ਕੀਤਾ ਏ ਉਹਨੇ ਨਿਉਡਲ ਖਾਂਦਾ ਹੀ ਉਹ ਖਾਂਦਾ ਹੀ ਆ ਖਾਂਦਾ ਹੀ ਬਹੁਤ ਲੋਕੀ ਸਲਾਹ ਵੀ ਬਹੁਤ ਸੀ ਨਾਲੇ ਤੁਸੀਂ ਵੀਡੀਓ ਪਾਉਣ ਲੱਗ ਗਏ ਇੱਕ ਵਾਰੀ ਫਿਰ ਛੱਡ ਛੁੱਟ ਦਿੱਤੀਆਂ ਕਿਵੇਂ ਕਦੇ ਕਦੇ ਵੀਡੀਓ ਪਾ ਦਿੰਦੇ ਹੁੰਦੇ ਸੀ ਤੁਸੀਂ ਵੀ ਆਹ ਪਾ ਦੀ ਨਹੀਂ ਫਿਰ ਜਦੋਂ ਕੰਮ ਆ ਬੰਦਾ ਨਾ ਅਸੀਂ ਜੇ ਉਦੋਂ ਵੀਡੀਓ ਪਾਉਣੇ ਕੁੜੇ ਚੇਂਜ ਨਹੀਂ ਕਰਦਾ
ਜਦੋਂ ਬੇਰ ਅਸੀਂ ਜੀ ਘਰ 'ਚ ਹੋਵੇ ਨਾ ਉਦੋਂ ਮੀਡੀਆ ਨੇ ਜੀ ਕਰਦਾ ਅਤੇ ਉਸ ਤਰ੍ਹਾਂ ਦਾ ਮੰਤਰੀ ਮੈਨੂੰ ਕਈ ਤਰ੍ਹਾਂ ਉਹਨਾਂ ਨੇ ਵੀਡੀਓ ਪਾਈ ਹੈ ਮੈਂ ਉਹਨਾਂ ਨਹੀਂ ਯਾਰ ਮੈਥੋਂ ਤਾਂ ਮੈਂ ਤਾਂ ਨਹੀਂ ਮੈਨੂੰ ਮੈਂ ਤਾਂ ਉਹਦੀ ਸੰਗਾ ਮੈਂ ਤਾਂ ਨਹੀਂ ਪਾਉਂਦੀ ਅਤੇ ਉਹ ਕਈ ਤਰ੍ਹਾਂ ਇੱਥੇ ਪਾ ਪੂ ਦਿੰਦਾ ਨਹੀਂ ਇਹਨੇ ਕਿਤੇ ਨੇ ਅੰਮ੍ਰਿਤ ਮੈਨੂੰ ਚੁਕਾਇਆ ਜਿੱਦਣ ਅਸੀਂ ਗਏ ਅੰਮ੍ਰਿਤਸਰ ਇਹ ਤੇ ਮੰਤਰੀ ਦੋਵੇਂ ਮੰਤਰੀ ਰਾਹ ਚਲਾ ਗਿਆ ਰਾਹ ਚਲਾ ਗਿਆ ਅਤੇ ਉਦੋਂ ਨਾ ਭੀੜ ਬੜੀ ਉਹਦਾ ਅੰਮ੍ਰਿਤਪਾਲ ਵੀ ਉੱਥੇ ਇੰਟਰਵਿਊ ਦਿੰਦੇ ਪਏ ਤੇ ਉਹਨੇ ਹਲੇ ਹੁਣ ਤੇਰੇ ਮੰਤਰੀ ਆ ਤੇਰੇ ਸਬੁਰਦੀ ਏ ਮੈਂ ਚੱਲ ਠੀਕ ਏ ਇਹ ਮੈਨੂੰ ਉੱਥੇ ਮਿਹਨੇ ਮਾਰਨ ਲੱਗ ਪਿਆ ਪਾਪਾ ਆ ਜਾ ਤੈਨੂੰ ਮੈਂ ਲੈ ਦੇਣਾ ਕਿਰਪਾਨ ਨਹੀਂ ਤੇ ਮੈਂ ਮੇਰੇ ਕੋਲ ਪੈਸੇ ਮੈਂ ਦੇ ਦੇਣਾ ਤੇ ਅੱਜ ਅੰਮ੍ਰਿਤ ਹੈਗੀ ਮੈਂ ਪੁੱਤ ਮੈਂ ਤੂੰ ਛਕ ਲਾ ਮੈਂ ਬਾਹਰ ਛਕਾਂ ਅੱਛਾ ਇਹਨੇ ਮੈਨੂੰ ਕਰਦਿਆਂ ਕਰਾਂ ਤਾਂ ਮੈਂ ਫਿਰ ਨਾ ਛਕਿਆ ਇਹਨਾਂ ਛਕ ਲਿਆ ਫਿਰ ਅਸੀਂ ਜਾਂ ਘਰ ਦੀ ਮੇਰੀ ਅਤੇ ਮੇਰੀ ਨੂੰਹ ਅਤੇ ਅਸੀਂ ਫਿਰ ਉੱਥੋਂ ਬਾਹਰ ਛਕ ਆਪਣੇ ਉੱਥੋਂ ਅਨੰਦਪੁਰ ਸਾਹਿਬ ਤੋਂ ਫਿਰ ਮੈਂ ਆਖਿਆ ਮੈਂ ਅਨੰਦਪੁਰ ਸਾਹਿਬ ਤੋਂ ਛਕਣਾ ਹੈ ਵੀ ਜਿੱਥੋਂ ਕਾ ਤਖ਼ਤ ਮਹਾਰਾਜ ਨੇ ਸਾਜਿਆ ਸੀ ਖਾਲਸਾ ਫਿਰ ਮੈਂ ਮਨ ਹੀ ਬਣਾ ਲਿਆ ਮੈਂ ਛਕਣਾ ਮੈਂ ਅਨੰਦਪੁਰ ਸਾਹਿਬ ਤੋਂ ਫਿਰ ਅਸੀਂ ਅਨੰਦਪੁਰ ਸਾਹਿਬ ਤੋਂ ਇਹਦੀ ਮੰਮੀ ਹੋ ਜਾਂਦੀ ਗੱਲ ਡੈਡੀ ਨਾਲ ਦਵਾਲਾ ਸਜਾ ਲੈਣਾ ਫਿਰ ਹਾਂਜੀ ਦਵਾਲਾ ਤਾਂ ਉਹਨੇ ਵਧੀਆ ਬੰਨਣ ਲੱਗ ਪਿਆ ਚਲੋ ਵਧੀਆ ਰੋਜ਼ ਬਣਦਾ ਮੈਂ ਸਕੂਲ ਵੀ ਜਾਂਦਾ ਠੀਕ ਹੈ ਤੇਰੀ ਵੀਡੀਓ ਬੜੀ ਵਾਇਰਲ ਹੋਈ ਸੀ ਇੱਕ ਹੁਣ ਨਾ ਕਿਹੜੀ ਸੀ ਉਹ ਮੀਂਹ ਦੇ ਵਿੱਚ ਫਿਰਦਾ ਸੀਗਾ ਤਾਂ ਉਹਨੂੰ ਪਤਾ ਨਹੀਂ ਕੀ ਸੱਟੀ ਜਾਂਦਾ ਕੀ ਬੋਲ ਸੱਟੀ ਜਾਂਦਾ ਕੀ ਸੀ ਅੱਛਾ ਠੀਕ ਹੈ ਇਹ ਆਕਾਸ਼ਦੀਪ ਸਿੰਘ ਇਹ ਵੀਡੀਓ ਦੇਣੀਆਂ ਬਹੁਤ ਆਉਂਦੀਆਂ ਨੇ ਪਰ ਆਪਦੀ ਮਰਜ਼ੀ ਨਾਲ ਪਾਉਂਦਾ ਹੈ ਵੀ ਵੀਡੀਓ ਦੇਣ ਦੀ ਜੇ ਚਲਾ ਦਿੰਦਾ ਤਾਂ ਲੱਖ ਲੱਖ ਅੱਲਾ ਇੱਕ ਪਸਵਾਈ ਪਾਈ ਇੱਕ ਬਾਹਰ ਜਾ ਕੇ ਮਤਲਬ ਉੱਥੇ ਪੱਠਿਆਂ 'ਚ ਅਤੇ ਉਹ ਫਿਰ 2-2.5 ਲੱਖਾਂ ਦਾ ਚੱਲ ਗਈ ਹੈ ਇਸ ਤਰ੍ਹਾਂ ਕਿ ਵੀਡੀਓ ਤਾਂ ਬਹੁਤ ਚੱਲ ਜਾਂਦੀਆਂ ਚਲੋ ਠੀਕ ਹੈ ਬਾਪੂ ਜੀ ਮੱਥਾ ਟੇਕਣ ਗਏ ਸੀ ਹਾਂ ਮੱਥਾ ਟੇਕਣ ਗਏ ਤਾਂ ਮੱਥਾ ਟੇਕਦਿਆਂ ਨੂੰ ਉਹਨਾਂ ਨੂੰ ਫੜ ਕੇ ਲੈ ਗਏ ਨੇ ਉੱਥੋਂ ਅਤੇ ਕੱਲ੍ਹ ਸ਼ਾਮੀ ਫਿਰ ਪਤਾ ਲੱਗਾ ਵੀ ਮਤਲਬ ਵੀ ਉਹਨਾਂ ਜੇਲ੍ਹ 'ਚ ਸਿੱਧੇ ਲੈ ਗਏ ਨੇ ਅਤੇ ਉਹਨਾਂ ਦੇ ਨੇ ਵੀ ਕੱਲ੍ਹ ਨੂੰ ਨਹੀਂ ਤਾਂ ਪਰਸੋਂ ਉਹਨਾਂ ਦੀ ਜੀ ਵੀ ਤੁਹਾਨੂੰ ਉਹਨੇ ਮੁਲਾਕਾਤ ਕਰਾਵਾਂਗੇ ਵੇਖੋ ਜਮਾਨਤ ਕਰਦੇ ਨੇ ਕਿ ਉਹਨਾਂ ਨੂੰ ਅੰਦਰ ਰੱਖਦੇ ਨੇ ਇਹ ਉਹਨੇ ਕਿਹਾ ਕਿ ਗੱਲ ਹੋਈ ਹੋਣੀ ਮਾੜੀ ਮੋਟੀ ਆਪਾਂ ਨੂੰ ਨਹੀਂ ਪਤਾ ਹੋਣਾ ਹਾਂ ਨਹੀਂ ਕੋਈ ਗੱਲਬਾਤ ਕੋ ਨਹੀਂ ਹੋਈ ਤਾਂ ਵੈਸੇ ਮੱਥਾ ਟੇਕਣੀਆਂ ਤੇ ਗਏ ਨੇ ਤੇ ਉਹ ਖਰੇ ਉਹਨਾਂ ਨੂੰ ਕਿਤੇ ਜਿਹੜੀਆਂ ਏਜੰਸੀਆਂ ਨੇ ਨਾ ਪਤਾ ਕਰ ਲਿਆ ਵੀ ਉਹਨਾਂ ਦੇ ਰਿਸ਼ਤੇਦਾਰ ਨੇ ਰਿਸ਼ਤੇਦਾਰ ਕਰਕੇ ਫੜ ਲਿਆ ਵੀ ਮੰਤਰੀ ਦਾ ਕਰਕੇ ਕੋਈ ਇਸ ਤਰ੍ਹਾਂ ਕੋਈ ਹੁਣ ਇਹਨਾਂ ਪਤਾ ਨਹੀਂ ਲੱਗੇ ਇਹਨਾਂ ਦੇ ਉਹਨਾਂ ਮੱਥੇ ਮੁੰਡਿਆਂ ਦੇ ਲੱਗਾ ਫਿਰ ਪਤਾ ਲੱਗੇਗਾ ਚਲੋ ਕੋਈ ਨਹੀਂ ਚਲੋ ਮਹਾਰਾਜ ਦਹੀਂ ਦੇਣੇ ਭਲਾ ਕਰੇ ਤੇ ਪਰ ਸਰਕਾਰ ਨੂੰ ਚਾਹੀਦਾ ਨਹੀਂ ਕਰਨਾ ਜੇ ਮੁੰਡਿਆਂ ਨੂੰ ਅੱਜ ਫੜ ਲਿਆ ਕੱਲ੍ਹ ਨੂੰ ਉਹ ਕਰ ਵੀ ਨਹੀਂ ਕਰ ਸਕਦੇ ਫਿਰ ਜਿਵੇਂ ਉਹਦੇ ਗੈਂਟਸ ਬਣਦੇ ਉਹ ਗੈਂਟਸ ਬਣ ਜਾਂਦੇ ਨੇ ਜਦੋਂ ਘਰੋਂ ਆਈ ਤਾਂ ਤੰਗ ਪੁਲਿਸ ਕਰਨ ਲੱਗ ਪੈਂਦੀ ਫਿਰ ਨਜਾਇਜ਼ ਚਲੋ ਠੀਕ ਹੈ ਬਾਪੂ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਖਾਲਸਾ ਵਾਹਿਗੁਰੂ ਜੀ ਫਤਿਹ।